कोई किसी को राज ना दे है, जो ले है निज बल से ले है। आओ सब तो पहला दसम पातशाह की बख्शी हुई फतेह की सांझ बुलाइए। फतेह का जवाब फतेह नाल दो, क्योंकि नाम आप गुरु का ही लेंदे हैं। ते आओ कोई भी रसना वांझी ना रहे, फतेह का जवाब फतेह नाल गज वज के दो, ताकि वह जालम हकूमत को यह एहसास हो कि सिख हुण जा गया है, सिख हुण सुता नहीं है। तो वो दिन दूर नहीं है जिस दिन गुरु ने कृपा करके सिखां दी झोड़ी दे विच राज पाक बख्शना है। ते आओ फतेह दी सांझ फतेह नाल दईए। वाहिगुरु जी का खालसा, वाहिगुरु जी की फतेह। तुसी देख रहे सी मूवी, जदों भी कोई मूवी चलती है या इहो जिहे सीन ये मेरे को रिहा नहीं जाता, क्योंकि जिस तन लागे सोतन जाने अवर की जाने पीर पराई। जे तन लगी है वो ही जान सकता है। ते ए इना अखां नाल जो जुलम 84 कतलेआम दे विच देखिया दिल्ली दी सड़कां दे उपर, किस तरह वो कहर दे दिन ठंड दे नवंबर दा महीना, किस तरह साढ़े भैन भरावां दे गड़ां टायर पा के जींदे जी साड़े जा रहे सी। मामा भैणां दियां इज्जतां सरे बाजार सरे रोडां ते लुट रहे सी। इंसान दी लाशां कुत्ते सूअर खा रहे सी। इन्ना वड्डा कहर 72 घंटे डे नाइट कतलेआम चलना, ते 72 घंटियां दे विच पूरे देश दे विच इको तरीके दे एक कतलोगारद कीती गई, ते एक कातल भी आज तक उन्हां नूं नहीं लभिया। कतलेआम करन तो बाद गवर्नमेंट ने कैंप ला दिते, कैंपां तो बाद कैंप गवर्नमेंट तोड़ दिते। फिर उस तो बाद एक विडो कलोनी वसा दिती तिलक विहार। पर आपां नूं ये जरूर सोचना पएगा, तुसीं सारे ही अपने घरां तों कीमती समां कढ के आयो। मैं तुहाडे चरणां च बेनती करदा कि कोई मैनूं इहो जिहा धर्म दसो जिहदी धर्म की कोई नस्ल कुसी करके विडो कलोनी बनी हो। इको एक धर्म है सिख धर्म, जिहड़ी योजनाबद्ध तरीके दे नाल कतलेआम करके सिखां दे मूंह दे उपर सरेआम हिंदुस्तान की सरकार ने चपेड़ मारी। तुसी बड़ी व्याख्या गाथां सुणांदे सी कि गजनी दे बाजारां च जदों इन्हां दी धीआं भैणां लेके जांदे सी ते सिख जिहड़े बहादुर योधे ओह उन्हां दी धीआं भैणां छड़ा के उन्हां दे घरां तक सही सलामत पहुँचा के आंदे सी। पर उहदा सिलसिला ये दिता है कि तुसीं जिहड़ी सानूं रोज़ इह गल्लां सुणांदे हो, ते इह देखो तुहाडी धीआं भैणां दी इज्जत भी लुटिया, तुहाडे छोटे मासूम बच्चों तो लेके 90 साल दे बुजुर्ग दे गल्लां टायर पा के जींदे जी भी साड़े, ते ये देखो तुहाडी विडो कलोनी वसा दित्ती है। ते एक भी कातल नहीं है। मैं ज्यादा डिटेल ना जाके मैं चंद मिनटां च थोड़ी जी अपनी गल दस के समाप्त करांगा, क्योंकि बहुत सारे सज्जन पतवंते इत्थे आहन। TV84 दे संचालक डॉक्टर अमरजीत सिंह जी जिहड़े हमेशा ही 84 सिख कौम की खालिस्तान की जी लड़ाई लड़ रहे हैं वह भी इतने पहुंचे हैं। होर भी बहुत सारे पतवंते बैठे हैं, उन्होंने भी विचार दसने। 84 कतलेआम एक माँ अपने बच्चे नू मरदा नहीं देख सकती। मेरी मावा भैन इतने बैठे हैं। माँ जब अपने बच्चे के सामने
ਕੋਈ ਇਹੋ ਜਿਹਾ ਵੀ ਬੱਚਾ ਹੋਏਗਾ ਜਿਹੜਾ ਆਪਣੇ ਸਾਹਮਣੇ ਆਪਣੀ ਮਾਂ ਦੇ ਨਾਲ ਕੁਕਰਮ ਕਰ ਰਿਹਾ ਹੋ ਤੇ ਬੱਚਾ ਉਹ ਦੇਖਦਾ ਰਹੇਗਾ। ਪਰ ਇਹ ਵਾਕਿਆ ਘਟਿਆ 84 ਕਤਲਿਆਂ ਵਿੱਚ। ਜਿਸ ਤਰ੍ਹਾਂ ਤੁਸੀਂ ਦੇਖਿਆ ਮੇਰੀ ਮਾਤਾ ਮੇਰੀ ਸੱਸ ਗੁਰਦੀਪ ਕੌਰ ਛੋਟੇ ਬੇਟੇ ਪ੍ਰੀਤਮ ਸਿੰਘ ਨੂੰ ਜਦੋਂ ਮਾਰਨ ਲੱਗੇ ਤੇ ਮਾਂ ਨੇ ਬਾਹਾਂ ਉੱਪਰ ਕੀਤੀਆਂ, ਮਾਂ ਦੇ ਬਾਜੂ 'ਚ ਫ੍ਰੈਕਚਰ ਆ ਗਿਆ ਤੇ ਉਹਦੇ ਸਾਹਮਣੇ ਜਵਾਨ ਬੇਟੇ ਦੇ ਸਾਹਮਣੇ 10 ਬੰਦਿਆਂ ਨੇ ਤ੍ਰਿਲੋਕਪੁਰੀ 'ਚ ਰੇਪ ਕੀਤਾ। ਰੇਪ ਕਰਨ ਤੋਂ ਬਾਅਦ ਬੱਚਾ ਤੜਫਦਾ ਸੀ, ਚਿਲਾਉਂਦਾ ਸੀ ਕਿ ਤੁਸੀਂ ਜ਼ਾਲਮੋ ਕੀ ਕਰ ਰਹੇ ਹੋ। ਤੇ ਉਧਰ ਜ਼ਾਲਮਾਂ ਨੇ ਪ੍ਰੀਤਮ ਸਿੰਘ ਨੂੰ ਫੜਿਆ, ਉਹ ਕਹਿੰਦਾ ਮਾਂ ਮੈਨੂੰ ਪਾਣੀ ਪਿਲਾ, ਤੇ ਕਹਿੰਦਾ ਮਾਂ ਮੈਨੂੰ ਪਾਣੀ ਪਿਲਾ, ਤੇ ਮਾਂ ਕਿੱਥੋਂ ਪਾਣੀ ਪਿਲਾਏ, ਮਾਂ ਤੋਂ ਜ਼ਾਲਮਾਂ ਦਾ ਸ਼ਿਕਾਰ ਹੋ ਰਹੀ ਹੈ, ਉਹ ਜ਼ਾਲਮ ਮਾਂ ਦੀ ਇੱਜ਼ਤ ਨਾਲ ਖਿਲਵਾੜ ਕਰ ਰਿਹਾ। ਜਦੋਂ ਇੱਜ਼ਤ ਲੁੱਟਣ ਤੋਂ ਬਾਅਦ ਕਹਿੰਦਾ ਤੇਰਾ ਮਾਂ ਤੇਰਾ ਪਿਓ ਤੇਰਾ ਜਿਹੜਾ ਪੁੱਤਰ ਹੈ ਪਾਣੀ ਮੰਗਦਾ ਹੈ, ਮੂੰਹ 'ਚ ਪੈਟਰੋਲ ਪਾਇਆ ਤਾਂ ਅੱਗ ਦਾ ਫੁਆਰਾ ਦੇ ਦਿੱਤਾ। ਤੇ ਉਹ ਮਾਂ 32 ਸਾਲ ਉਸ ਜ਼ਾਲਮ ਹਕੂਮਤ ਤੋਂ ਇਨਸਾਫ ਮੰਗਦੇ ਮੰਗਦੇ 1.5 ਸਾਲ ਪਹਿਲੇ ਉਹਦੀ ਇਸ ਦੁਨੀਆ ਤੋਂ ਚਲੀ ਗਈ। ਇਹ ਆਪਾਂ ਨੂੰ ਇਹ ਜ਼ਰੂਰ ਸੋਚਣਾ ਪਏਗਾ ਕਿ ਕਦੋਂ ਤੱਕ ਆਪਾਂ ਇਹ ਵਿੱਚ ਜਲਾਲਤ ਦੀ ਜ਼ਿੰਦਗੀ ਜਿਉਂਦੇ ਰਵਾਂਗੇ, ਮਾਵਾਂ ਭੈਣਾਂ ਦੀ ਇੱਜ਼ਤ ਲੁੱਟਵਾ ਕੇ, ਬੰਦੇ ਮਰਵਾ ਕੇ, ਵਿਟੋ ਕਲੋਨੀ ਬਣਵਾ ਕੇ। ਤੇ ਉਹ ਜ਼ਾਲਮਾਂ ਨੇ 34 ਸਾਲ ਅੱਜ ਬੀਤਣ ਲੱਗੇ ਹਨ। 34 ਸਾਲਾਂ 'ਚ ਕੀ ਆਪਾਂ ਸਿੱਖ ਕੌਮ ਦੇ ਝੋਲੀ 'ਚ ਕਦੇ ਇੱਕ ਵੀ ਇਨਸਾਫ ਦੀ ਕੋਈ ਕਿਰਨ ਪਾਈਏ? ਇਹ ਤਾਂ ਸਾਡੇ ਸਾਹਮਣੇ ਨਾ ਤਾਜ਼ਾ, ਜਿਹੜਾ ਪਹਿਲੇ ਹੋਇਆ ਉਹ ਸਾਡੇ ਹਿਸਟਰੀ 'ਚ ਨਾਮ ਜਦੇ ਆਪਾਂ ਸੁਣਦੇ ਹਾਂ ਰੋਜ਼ ਗੁਰਦੁਆਰੇ ਤੋਂ, ਗੁਰਦੁਆਰੇ ਦੇ ਭਾਈ ਕਥਾਵਾਚਕ ਗ੍ਰੰਥੀ ਸਿੰਘ ਆਪਾਂ ਨੂੰ ਸੁਣਾਉਂਦੇ ਹਨ। ਪਰ ਇਹ ਤਾਜ਼ਾ ਮਿਸਾਲ ਹੈ, 34 ਸਾਲ ਵਾਲੇ ਹੋਏ ਹਨ। 34 ਸਾਲ 'ਚ 30,000 ਤੋਂ ਵੱਧ ਬੰਦੇ ਜਿੰਦੇ ਜੀ ਸਾੜ ਤੇ ਜਾਣ, ਤੇ ਕੀ ਸਿੱਖਾਂ ਵਾਸਤੇ ਇਨਸਾਫ ਦੂਜੀ ਤਰ੍ਹਾਂ ਦਾ ਹੈ? ਸਿੱਖ ਅਗਰ ਹੈ ਉਹਨੂੰ ਕੋਈ ਜਿੰਦੇ ਜੀ ਸਾੜ ਤੇ ਉਹਦੀ ਧੀ ਭੈਣ ਦੀ ਇੱਜ਼ਤ ਲੁੱਟ ਲੈ, ਉਹਦੇ ਵਾਸਤੇ ਕੋਈ ਕਾਨੂੰਨ ਨਹੀਂ ਲਾਗੂ ਹੋਏਗਾ। ਅਗਰ ਸਿੱਖ ਕਿਸੇ ਨੇ ਅਗਰ ਮਾਰਦਾ ਹੈ, ਨਹੀਂ ਮਾਰਦਾ ਹੈ, ਤਾਂ ਵੀ ਉਹਨੂੰ ਫਾਂਸੀ ਦੇ ਫੰਦੇ ਦੇ ਟਾਂਗ। ਜਿਸ ਤਰ੍ਹਾਂ ਤੁਸੀਂ ਦੇਖਿਆ ਇੰਦਰਾ ਗਾਂਧੀ ਨੂੰ ਭਾਈ ਸਤਵੰਤ ਸਿੰਘ ਕੇਰ ਸਿੰਘ ਨੇ ਮਾਰਿਆ ਤੇ 2 ਸਾਲਾਂ ਵਿੱਚ ਹੀ ਨਿਬੜਾ ਕਰ ਦਿੱਤਾ ਸੀ ਕਿ ਉਹਨਾਂ ਨੂੰ ਫਾਂਸੀ ਤੇ, ਜਿੰਦੇ ਸੁੱਖੇ ਦਾ ਵੀ ਦੇਖ ਲਓ। ਪਰ ਆਪਾਂ ਨੂੰ ਕਿਉਂ ਮਨ ਇਨਸਾਫ ਨਹੀਂ ਦਿੰਦਾ ਕਿ ਉਸ ਦੇਸ਼ ਦੇ ਤੁਸੀਂ ਵਾਸਿੰਦੇ ਨਹੀਂ ਹੋ? ਜੇ ਉਸ ਦੇਸ਼ ਦੇ ਵਾਸਿੰਦੇ ਸੀ ਤੇ ਆਪਾਂ ਨਾਲ ਕਿਉਂ ਸਰਕਾਰਾਂ ਨੇ ਕੋਤਾਹੀ ਵਰਤੀ? ਕਿਉਂ ਸਾਨੂੰ ਇਨਸਾਫ? ਇਹ ਤੁਹਾਨੂੰ ਸਾਰਿਆਂ ਨੂੰ ਸੋਚਣਾ ਪਏਗਾ। ਇਹਦਾ ਮਾਇਨਾ ਹੈ ਕਿ ਤੁਸੀਂ 2 ਨੰਬਰ ਦੇ ਸ਼ਹਿਰੀ ਬਣ ਕੇ ਰਹਿਣਾ ਤੇ ਰਹੋ, ਤੁਹਾਡੀ ਧੀਆਂ ਭੈਣਾਂ ਦੀ ਇੱਜ਼ਤ ਵੀ ਲੁੱਟਾਂਗੇ, ਤੁਹਾਨੂੰ ਜਿੰਦੇ ਜੀ ਸਾੜਾਂਗੇ ਵੀ, ਪਰ ਤੁਹਾਡੇ ਇੱਕ ਕਿਸੇ ਕਾਤਲ ਨੂੰ ਕੋਈ ਸਜ਼ਾ ਵੀ ਨਹੀਂ ਦੇਵਾਂਗੇ। ਪਰ ਮੈਂ ਬੈਠਾ ਬੈਠਾ ਸੋਚ ਰਿਹਾ ਸੀ ਕਿ ਇਹ ਤਾਂ ਤਾਜ਼ਾ ਮਿਸਾਲਾਂ ਹਨ, ਪਰ ਉਸ ਤੋਂ ਮੈਂ ਥੋੜ੍ਹਾ ਜਿਹਾ ਹਟ ਕੇ ਤੁਹਾਡੇ ਚਰਨਾਂ 'ਚ ਬੇਨਤੀ ਕਰਨ ਜਾ ਰਿਹਾ ਕਿ ਓਨਲੀ ਕਿਉਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਇਹ ਜ਼ਾਲਮ ਲੋਕ ਅਗਰ ਭੇਟ ਕਰਦੇ ਹਨ? 84 ਕਤਲੇਆਮ ਦੇ ਵਿੱਚ ਦਿੱਲੀ ਦੇ ਗੁਰਦੁਆਰੇ ਘੱਟੋ ਘੱਟ 300 ਗੁਰਦੁਆਰੇ ਅਗਨ ਭੇਟ ਹੋਏ ਹਨ। 84 ਕਤਲੇਆਮ ਦੇ ਵਿੱਚ 300 ਗੁਰਦੁਆਰੇ ਦੇ ਲਾਓ, ਇੱਕ ਗੁਰੂ ਘਰ ਦੇ ਵਿੱਚ ਘੱਟੋ ਘੱਟ 3 ਜਾਂ 4 ਮਹਾਰਾਜ ਦੇ ਸਰੂਪ ਅਗਨ ਭੇਟ ਹਨ। ਤੇ ਤੁਸੀਂ ਗਿਣਤੀ ਲਾਓ ਕਿ 300 ਗੁਰਦੁਆਰੇ 'ਚ ਕਿੰਨੇ ਮਹਾਰਾਜਾਂ ਦਾ ਨਿਰਾਦਰ ਕੀਤਾ ਹੈ। ਪਰ ਅੱਜ ਹੁਣ ਸਾਡੇ ਸਾਹਮਣੇ ਕਿ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪਾਂ ਨੂੰ ਚੋਰੀ ਕਰਕੇ ਫਿਰ ਉਹ ਪੱਤਰੇ ਪਾੜ ਕੇ ਗਲੀਆਂ ਬਾਜ਼ਾਰਾਂ ਵਿੱਚ, ਇਹ ਕੀ ਦਰਸਾਉਂਦੇ ਹਨ? ਇਹ ਮੈਸੇਜ ਕੀ ਦੇਣਾ ਚਾਹੁੰਦੇ ਹਨ ਕਿ ਸਿੱਖੋ ਰਹਿਣਾ ਤੇ ਇੱਥੇ 2 ਨੰਬਰ ਦੇ ਸ਼ਹਿਰੀ ਬਣ ਕੇ ਰਹਿਣਾ ਹੈ? ਇਹ ਦੇਸ਼ ਹੁਣ ਸਿੱਖਾਂ ਦਾ ਨਹੀਂ ਹੈ,
ਪਰ ਵਾਕਈ ਸਿੱਖਾਂ ਦਾ ਨਾਂ ਦੇਸ ਹੈ ਨਾ ਆਪਾਂ ਇਹ ਸਾਡੀ ਭੁੱਲ ਹੈ ਜਿਹੜੇ ਆਪਾਂ ਲੋਕ ਸੋਚਦੇ ਹਾਂ ਕਹਿੰਦੇ ਹਾਂ ਕਿ ਸਾਡਾ ਦੇਸ਼ ਕਿਹੜਾ ਹੈ ਭਾਰਤ ਹੈ ਪਰ ਮੈਂ ਜਿਹੜਾ ਇਹ ਦੇਖਦਾ ਕਿ ਜਿਸ ਤਰ੍ਹਾਂ ਮੇਰੇ ਘਰ ਦੇ ਵਿੱਚ 20 ਵਿਡੋ ਕਰਦੇ 26 ਜੀਵ ਕਿਸੇ ਦਾ ਇੱਕ ਦਾ ਵੀ ਇੱਕ ਜਾਂਦਾ ਤਾਂ ਉਹਦੇ ਪੁੱਛੋ ਕਿ ਵੀ ਉਹ ਵਿਧਵਾ ਭੈਣ ਕਿਸ ਤਰ੍ਹਾਂ ਦਿਨ ਬਤੀਤ ਕਰਦੀ ਹੈ ਪਰ ਦੂਜੇ ਪਾਸੇ ਦੇਖੋ ਕਿ ਘਰਾਂ ਦੇ ਘਰ ਖਾਲੀ ਹੋ ਜਾਣ ਮਾਵਾਂ ਦੀ ਹਾਲਤ ਦੇਖੋ ਪਰ ਕਿਸੇ ਇੱਕ ਕਾਤਲ ਨੂੰ ਵੀ ਕੋਈ ਸਜ਼ਾ ਨਹੀਂ ਅਤੇ ਇਹ 2007 ਤੋਂ ਜਿਹੜੀ ਲੜਾਈ ਸ਼ੁਰੂਆਤ ਕੀਤੀ ਹੈ ਕਿ ਮੈਨੂੰ ਮ੍ਰਿਤ ਘੋਸ਼ਿਤ ਕੀਤਾ ਜਾਂ ਲਾਪਤਾ ਇਹ ਤੁਹਾਡੇ ਸਾਹਮਣੇ ਜਿਹੜੀ ਦਾਸਤਾਨ ਦੱਸੀ ਗਈ ਕਿਸ ਤਰ੍ਹਾਂ ਉਹ ਕੌਮ ਦੇ ਕਾਤਲ ਜਿਹੜੇ ਇਹਨੂੰ ਦੰਗੇ ਕਹਿੰਦੇ ਸੀ ਅੱਜ ਕੌਮ ਦੀ ਜਿਹੜੀ ਦਿੱਖ ਜਿਹੜੀ ਹੈ ਉਹ ਜਨੋਸਾਈਡ ਵੱਲ ਹੋਈ ਦੁਨੀਆ ਦੇ ਲੋਕਾਂ ਦੇ ਸਾਹਮਣੇ ਰਿਐਲਿਟੀ ਪੇਸ਼ ਕੀਤੀ ਗਈ ਕਿ ਸਿੱਖ ਉਹ ਜ਼ੁਲਮ ਦਾ ਸ਼ਿਕਾਰ ਹੈ ਉਹ ਜ਼ੁਲਮ ਦਾ ਪੀੜਿਤ ਹੈ ਸਿੱਖਾਂ ਨਾਲ ਜ਼ੁਲਮ ਵੀ ਕੀਤਾ ਹੈ ਅਤੇ ਸਿੱਖਾਂ ਨੂੰ ਮਾਰਿਆ ਵੀ ਕੁੱਟਿਆ ਵੀ ਨਾ ਰੋਣ ਦਿੰਦੇ ਅਤੇ ਇਸ ਕਰਕੇ ਮੈਂ ਤੁਹਾਡੇ ਚਰਨਾਂ 'ਚ ਬੇਨਤੀ ਕਰਦਾ ਕਿ ਉਹ ਲੜਾਈ ਅੱਜ ਪਹੁੰਚੀ ਹੈ ਰੈਫਰੈਂਡਮ ਤੱਕ ਜੇ ਫਰਜ਼ ਕਰੋ ਅੱਜ 32 ਸਾਲ ਤੱਕ ਮੇਰੀ ਮਾਂ ਜਾਂ ਆਪਾਂ ਇਨਸਾਫ ਮੰਗਦੇ ਮੰਗਦੇ ਵੀ ਚਲੇ ਜਾਈਏ ਫਿਰ ਵੀ ਕਾਤਲਾਂ ਨੂੰ ਸਜ਼ਾ ਨਾ ਮਿਲੇ ਜੇ ਅੱਜ ਕਾਤਲਾਂ ਨੂੰ ਸਜ਼ਾ ਵੀ ਦੇ ਦੇਣ ਅਤੇ ਕੀ ਉਹ ਮਾਂ ਦੇ ਕੜੇ ਜੇ ਠੰਡ ਪੈਗੀ ਜਿਹੜੀ ਇਨਸਾਫ ਮੰਗਦੇ ਚਲੀ ਗਈ ਦੁਨੀਆ ਤੋਂ ਮੈਂ ਜਿਹੜਾ ਮਹਿਸੂਸ ਕੀਤਾ ਹੈ ਕਿ ਇਨਸਾਫ ਦੀ ਪਰਿਭਾਸ਼ਾ ਕੀ ਹੈ ਉਹ ਇਨਸਾਫ ਹੈ ਸਿੱਖ ਕੌਮ ਦੀ ਆਜ਼ਾਦੀ ਕਿਉਂਕਿ ਰੋਜ਼ ਦੀ ਜਲਾਲਤ ਦੀ ਜ਼ਿੰਦਗੀ ਜੀਣ ਨਾਲੋਂ ਇੱਕੋ ਵਾਰੀ ਮੌਤ ਚੰਗੀ ਹੈ ਜੀਓ ਤੋਂ ਅੜਖ ਨਾਲ ਮਰੋ ਤੇ ਅੜਖ ਨਾਲ ਸਿੱਖੋ ਜੇ ਤੁਹਾਡੇ ਪੱਲੇ ਤੁਹਾਡਾ ਗੁਰੂ ਵੀ ਹੈ ਮਹਿਫੂਜ਼ ਨਹੀਂ ਹੈ ਤੁਹਾਡੇ ਗੁਰਦੁਆਰੇ ਵੀ ਸੇਫ ਨਹੀਂ ਹੈ ਸਾਡੀ ਧੀਆਂ ਭੈਣਾਂ ਵੀ ਸੇਫ ਨਹੀਂ ਤੇ ਤੁਸੀਂ ਅੰਦਾਜ਼ਾ ਲਾਓ ਕਿ ਅੱਗੇ ਬਣੇਗਾ ਕੀ ਕੁਛ ਗੱਲਾਂ ਜਿਹੜੀਆਂ ਘੋੜੀ ਵੀ ਹੋ ਸਕਦੀਆਂ ਪਰ ਸੱਚਾਈ ਨੂੰ ਕਦੇ ਕੋਈ ਮੋੜ ਨਹੀਂ ਸਕਦਾ ਸੱਚ ਸੱਚ ਰਹਿੰਦਾ ਝੂਠ ਝੂਠ ਰਹਿੰਦਾ ਹੈ ਅਤੇ ਸੱਚਾਈ ਤੁਹਾਡੇ ਸਾਹਮਣੇ ਕਿ ਇੰਨਾ ਕੁਛ ਹੋਣ ਦੇ ਬਾਵਜੂਦ ਵੀ ਫਿਰ ਆਪਾਂ ਕਹੀਏ ਕਿ ਉਹ ਦੇਸ਼ ਸਾਡਾ ਹੈ ਅਤੇ ਸਾਡੇ ਲੱਖ ਲਾਨਤਾਂ ਸਾਡੇ ਉੱਪਰ ਉਹ ਦੇਸ਼ ਸਾਡਾ ਨਹੀਂ ਹੈ ਕਿਉਂ ਕਿ ਜੇ ਦੇਸ਼ ਸਾਡਾ ਹੁੰਦਾ ਤੇ ਸਾਡੀ ਮਾਵਾਂ ਭੈਣਾਂ ਦੀ ਸਰਿਆਮ ਰੀਸਾਂ ਲੁੱਟੀਆਂ ਛੋਟੇ 13 ਦਿਨ ਦਾ ਬੱਚਾ 13 ਦਿਨ ਦੇ ਬੱਚੇ ਦਾ ਕੀ ਕਸੂਰ ਹੈ ਉਹਦੀ ਮਾਂ ਦੇ ਹੱਥੋਂ ਖੋ ਕੇ ਗੈਸ ਦੇ ਉੱਪਰ ਉਹਦੇ ਸਾਹਮਣੇ ਭੁੰਨਣਾ ਤੇ ਉਹ ਜਿਹੜਾ ਜਵਾਨ ਉਹ ਸਿੱਖ ਜਵਾਨ ਜਿਹੜੀ ਉਹ ਦੇਸ਼ ਦੀ ਬਾਰਡਰਾਂ ਤੇ ਰਾਖੀ ਕਰਦਾ ਸੀ ਉਹਦੇ ਘਰ 13 ਦਿਨ ਦਾ ਬੱਚਾ ਜਨਮ ਲੈ ਕੇ ਆਇਆ ਤੇ ਕਤਲੇਆਮ ਹੋਇਆ ਤੇ ਉਹਦੀ ਵਾਈਫ ਦੇ ਹੱਥੋਂ ਉਹ ਬੱਚੇ ਨੂੰ ਖੋ ਕੇ ਤੇ ਉਹ ਗੈਸ ਦੇ ਉੱਪਰ ਭੁੰਨਣਾ ਫਿਰ ਵੀ ਸਾਡੇ ਜਿਹੜੇ ਲੀਡਰ ਕੌਮ ਦੇ ਉਹਨਾਂ ਦੀ ਅੱਖਾਂ ਨਹੀਂ ਖੁੱਲੀਆਂ ਨਾ ਖੁੱਲਣਗੀਆਂ ਕਿਉਂ ਕਿ ਤੁਸੀਂ ਚਾਤ ਮਾਰੋ ਕੋਈ ਇਹੋ ਜਿਹਾ ਲੀਡਰ ਦੱਸੋ ਜਿਹਦੇ ਪੁੱਤਰ ਨੂੰ ਗਲਾ ਟਾਰ ਪਾ ਕੇ ਜਿੰਦੇ ਜੀ ਸਾੜਿਆ ਗਿਓ ਚਾਹੇ ਉਹ ਬਾਦਲ ਹੈ ਚਾਹੇ ਬਰਨਾਲਾ ਹੈ ਚਾਹੇ ਉਹ ਢੀਂਡਸਾ ਹੈ ਚਾਹੇ ਚੰਦੂ ਮਾਜਰਾ ਹੈ ਜਿੰਨੇ ਵੀ ਲੀਡਰ ਦੇਖ ਲਓ ਕਿਸੇ ਦੇ ਪੁੱਤ ਦੇ ਗਲੇ ਟਾਰ ਪਾ ਕੇ ਜਿੰਦੇ ਜੀ ਸਾੜਿਆ ਹੋ ਜਾਂ ਇਹਨਾਂ ਦੀ ਕੀ ਧੀ ਭੈਣ ਦੀ ਕੋਈ ਗੜੀਆਂ ਬਾਜ਼ਾਰਾਂ ਵਿੱਚ ਇਸ ਦਾ ਰੋਲਿਆ ਗਿਓ ਅਗਰ ਸੁਖਬੀਰ ਬਾਦਲ ਦੀ ਘਰਵਾਲੀ ਸਿਮਰਨ ਕੌਰ ਬਾਦਲ ਦੇ ਨਾਲ ਦਰਿੰਦੇ ਦਾ 84 ਕਤਲਿਆਂ ਵਿੱਚ ਰੇਪ ਕਰਦੇ ਕਿੰਨੇ ਦਿਨਾਂ 'ਚ ਇਨਸਾਫ ਮਿਲਣਾ ਸੀ ਸਾਡੀ ਕੌਮ ਦੀ ਅੱਜ ਦੁਰਦਸ਼ਾ ਕਿਉਂ ਹੋਈ ਹੈ ਕਿ ਇਹਨਾਂ ਲੀਡਰਾਂ ਦੇ ਕਰਕੇ ਜਿਨ੍ਹਾਂ ਨੇ 84 ਕਤਲੇਆਮ ਨੂੰ ਵਰਤ ਕੇ ਸਿੱਖਾਂ ਨੂੰ ਇਮੋਸ਼ਨਲ ਕਰ ਕਰਕੇ ਆਪਣੀ ਕੁਰਸੀਆਂ ਕਾਇਮ ਕੀਤੀਆਂ ਅਤੇ ਉਹ ਕੁਰਸੀਆਂ ਦੇ ਰਾਹੀਂ ਰਾਜ ਭਾਗ ਦਾ ਆਨੰਦ ਮਾਣਦੇ ਹਨ ਜਦੋਂ ਕੁਰਸੀ ਜਾਂਦੀ ਹੈ ਸਿੱਖਾਂ ਦੇ ਮਸਲੇ ਉਹਨਾਂ ਦੇ ਠੰਡੇ ਬਸਤੇ ਤੋਂ ਬਾਹਰ ਆ ਜਾਂਦੇ ਹਨ ਜਦੋਂ ਕੁਰਸੀ ਵਾਪਸ ਆ ਜਾਂਦੀ ਹੈ ਫਿਰ ਉਹ ਸਿੱਖਾਂ ਦੇ ਜਿਹੜੇ ਮਸਲੇ ਉਹ ਉਹਨਾਂ ਠੰਡੇ ਬਸਤੇ ਦੁਬਾਰਾ ਪੈ ਜਾਂਦੇ ਹਨ ਅਤੇ ਇਸ ਕਰਕੇ ਮੈਂ ਤੁਹਾਡੇ ਚਰਨਾਂ 'ਚ ਹੀ ਬੇਨਤੀ ਕਰਾਂਗਾ ਕਿ ਕਿੰਨੇ ਕੁ ਆਪਾਂ ਹੋਰ ਧੀਆਂ ਭੈਣਾਂ ਵਿਧਵਾਵਾਂ ਕਰਾਵਾਂਗੇ
ਕਿ ਨੇਕ ਇਸ ਤਰ੍ਹਾਂ ਮਾਸੂਮ ਬੱਚੇ ਅਰਪਣ ਕਰਾਵਾਂਗੇ, ਕਿ ਨੇਕ ਮਾਂ ਪਿਓ ਦੇ ਪੁੱਤ ਇੱਦਾਂ ਜਿੰਦੇ ਜੀ ਸੜਾ ਕੇ ਤੇ ਉਹ ਅਨਾਥ ਕਰਾਵਾਂਗੇ। ਤੇ ਇੱਕੋ ਇੱਕ ਜਿਹੜਾ ਇਹ ਹੱਲ ਤੁਹਾਡੇ ਸਾਹਮਣੇ ਆਇਆ ਹੈ ਕਿ 1947 ਚ ਜੇ ਸਾਡੇ ਲੀਡਰ ਉਸ ਟਾਈਮ ਅਗਰ ਗੱਦਾਰੀ ਨਾ ਕਰਦੇ ਤੇ ਨਾ ਸਾਡੀ ਵਿਡੋ ਕਲੋਨੀਆਂ ਬਣਨੀਆਂ ਸੀ, ਨਾ ਸਾਡੇ ਹਰੇ ਭਰੇ ਗੁਰਪੀਰਾਂ ਦੀ ਧਰਤੀ ਪੰਜਾਬ ਨੂੰ ਜਾਣਾ ਸੀ। ਅੱਜ ਪੰਜਾਬ ਉਜੜ ਰਿਹਾ ਹੈ, ਪੰਜਾਬ ਦੇਖ ਲਓ ਤੁਸੀਂ ਪਾਣੀਆਂ ਦੇ ਵਿੱਚ ਕਿੱਦਾਂ ਜ਼ਹਿਰ ਘੋਲਿਆ ਜਾ ਰਿਹਾ ਹੈ। ਤੇ ਇਹ ਥੋੜੇ ਥੋੜੇ ਜਿਹੜੀ ਸੀਨ ਤੁਹਾਡੇ ਸਾਹਮਣੇ ਆਉਂਦੇ ਜਾ ਰਹੇ ਨੇ, ਫਿਰ ਵੀ ਅਗਰ ਆਪਾਂ ਨਹੀਂ ਜਾਗਾਂਗੇ ਤੇ ਗਲਤੀ ਫਿਰ ਦੁਬਾਰਾ ਜਿਹੜੀ ਸਾਡੀ ਜਨਰੇਸ਼ਨ ਆਉਣ ਵਾਲੇ ਹੋਣਗੀਆਂ ਉਹ ਸਾਨੂੰ ਕਦੇ ਮਾਫ਼ ਨਹੀਂ ਕਰਨਗੀਆਂ ਕਿ ਜਿੱਦਾਂ ਅੱਜ 1947 ਵਿੱਚ ਸਾਡੇ ਲੀਡਰ ਅਗਰ ਗਲਤੀ ਨਾ ਕਰਦੇ ਅੱਜ ਆਪਾਂ ਉਹਨਾਂ ਨੂੰ ਕੋਸਦੇ ਪਿਆ ਤੇ ਫਿਰ ਸਾਡੀ ਜਿਹੜੀ ਆਉਣ ਵਾਲੀ ਜਨਰੇਸ਼ਨ ਉਹ ਤੁਹਾਨੂੰ ਸਾਨੂੰ ਮਾਫ਼ ਨਹੀਂ ਕਰਨਗੀਆਂ। ਇਸ ਮੀਡੀਆ ਦਾ ਅੱਜ ਯੁੱਗ ਹੈ, ਕਲਮ ਦੀ ਲੜਾਈ ਹੈ ਤੇ ਲੀਗਲ ਲੜਾਈ ਚੱਲ ਰਹੀ ਹੈ। ਤੁਸੀਂ ਸਿੱਖ ਫੋਰ ਜਸਟਿਸ ਦੀ ਬਾਹਾਂ ਬਣੋ, ਆਪਾਂ ਸਾਰੇ ਇਹਨਾਂ ਦੀ ਬਾਹਾਂ ਬਣ ਕੇ ਆਪਾਂ ਇਹਨਾਂ ਦਾ ਸਾਥ ਦੇ ਕੇ ਤੇ ਆਪਾਂ ਫਿਰ ਆਪਣੇ ਗੁਰਪੀਰਾਂ ਦੀ ਧਰਤੀ ਨੂੰ ਹਰਾ ਭਰਾ ਦੇਖੀਏ, ਆਪਣੇ ਪੰਜਾਬ ਨੂੰ ਆਜ਼ਾਦ ਦੇਖੀਏ ਤੇ ਨਾ ਕੋਈ ਕਿਸੇ ਦੇ ਭੈਣ ਦਾ ਸੁਹਾਗ ਉਜੜੇ, ਨਾ ਕਿਸੇ ਮਾਂ ਦੇ ਬੱਚੇ ਦੇ ਗਲਾਂ ਟਾਇਰ ਪਾ ਕੇ ਜਿੰਦੇ ਜੀ ਸਾੜੇ ਜਾਣ, ਨਾ ਕਿਸੇ ਦੇ ਬੱਚੇ ਕੋਈ ਡਰੱਗੀ ਬਣਨ, ਨਾ ਕਿਸੇ ਦੇ ਬੱਚੇ ਦੁਬਾਰਾ ਇਹੋ ਜਿਹੀ ਦਿਨ ਦੇਖਣ। ਤੇ ਮੈਂ ਤੁਹਾਡੇ ਚਰਨਾਂ 'ਚ ਅੱਜ ਸਿਆਟਲ ਧਰਤੀ 'ਤੇ ਪਹਿਲੀ ਵਾਰ ਇਹ ਫੰਕਸ਼ਨ ਹੋ ਰਿਹਾ ਹੈ, ਆਇਆ ਬਹੁਤ ਵਾਰੀਆਂ ਅਤੇ ਗੁਰਦੁਆਰਾ ਕਮੇਟੀਆਂ ਪੰਥਕ ਜਥੇਬੰਦੀਆਂ ਜਿਹੜਾ ਇਸ ਕਾਰਜ ਬਹੁਤ ਸਹਿਯੋਗ ਦੇ ਰਹੇ ਹਾਂ, ਅਸੀਂ ਉਹਨਾਂ ਦੇ ਵੀ ਤਹਿ ਦਿਲ ਤੋਂ ਧੰਨਵਾਦੀ ਹਾਂ। ਅਤੇ ਇੱਕ ਵਾਰ ਸਾਰੀ ਕੌਮ ਦਾ ਮਸਲਾ ਹੈ, ਤੁਸੀਂ ਸਾਰੇ ਹੀ ਆਪਾਂ ਮਿਲ ਜੁਲ ਕੇ ਸਿੱਖ ਫੋਰ ਜਸਟਿਸ ਦੇ ਜਿਹੜੇ ਲੀਗਲ ਟੀਮ ਭਾਈ ਗੁਰਪਤਨ ਸਿੰਘ ਪੰਨੂ ਅਤੇ ਭਾਈ ਅਵਤਾਰ ਸਿੰਘ ਪੰਨੂ, ਸੁਖਿੰਦਰ ਸਿੰਘ ਥਾਣਾ, ਬਹੁਤ ਸਾਰੇ ਕਿੰਨੇ ਕਿੰਨਾ ਦੇ ਨਾਮ ਮਿਲ ਰਿਹਾ ਵਾਂ, ਸਾਰੇ ਹੀ ਇਹਨਾਂ ਦੀ ਆਪਾਂ ਬਾਹਾਂ ਬਣ ਕੇ ਅਤੇ ਆਪਾਂ ਜ਼ਰੂਰ, ਉਹ ਦਿਨ ਦੂਰ ਨਹੀਂ ਹੈ, 2020 ਵੀ ਨੇੜੇ ਆ ਰਿਹਾ ਅਤੇ ਆਪਾਂ ਆਪਣੇ ਪੰਜਾਬ ਨੂੰ ਦੁਬਾਰਾ ਹਰਾ ਭਰਾ ਦੇਖੀਏ, ਪੰਜਾਬ ਨੂੰ ਖੁਸ਼ਹਾਲ ਦੇਖੀਏ। ਅਤੇ ਇੰਨੇ ਹੀ ਕੁਛ ਬੋਲਦਾ ਹੋਇਆ, ਕਿਉਂਕਿ ਬੋਲਣ ਦਾ ਜਦੋਂ ਜੀ ਕਰਦਾ ਫਿਰ ਜਦੋਂ ਇਹੋ ਜਿਹੇ ਸੀਨ ਆਉਂਦੇ ਫਿਰ ਬੋਲਿਆ ਵੀ ਨਹੀਂ ਜਾਂਦਾ। ਇਸ ਕਰਕੇ ਮੈਂ ਤੁਹਾਡੇ ਚਰਨਾਂ 'ਚ ਇੰਨੀ ਗੁਜ਼ਾਰਿਸ਼ ਕਰਦਾ ਕਿ ਗੁਰੂ ਦਾ ਵਾਸਤਾ, ਸਾਡੇ ਉਹਨਾਂ ਵਿਧਵਾਵਾਂ ਦਾ ਵਾਸਤਾ ਪਾ ਲਓ, ਉਹਨਾਂ ਯਤੀਮ ਬੱਚਿਆਂ ਦਾ ਤੁਹਾਨੂੰ ਵਾਸਤਾ ਪਾ ਕੇ ਕੌਮ ਦੀ ਦੁਬਾਰਾ ਬਰਬਾਦੀ ਨਾ ਕਰੋ, ਕੌਮ ਦੀ ਚੜ੍ਹਦੀ ਕਲਾ ਲਈ ਮਿਲ ਜੁਲ ਕੇ ਆਪਾਂ ਇੱਕ ਬਾਹਾਂ ਬਣ ਕੇ ਇਹਨਾਂ ਦਾ ਸਾਥ ਦੇ ਕੇ ਦੁਬਾਰਾ ਆਪਣੇ ਗੁਰਪੀਰਾਂ ਧਰਤੀ ਨੂੰ ਖੁਸ਼ਹਾਲ ਕਰੀਏ। ਇੰਨਾ ਹੀ ਕੁਛ ਬੋਲਦਾ, ਕਿਸੇ ਦੇ ਸ਼ਾਨ ਦੇ ਪ੍ਰਤੀ ਕੋਈ ਘੱਟ ਲਵਜ਼ ਬੋਲੀਆਂ ਅਤੇ ਛੋਟਾ ਭਰਾ ਵੀਰ ਜਾਣ ਕੇ ਮੈਨੂੰ ਮਾਫ਼ ਕਰਨਾ। ਆਓ ਫਤਿਹ ਸਾਨ ਫਤਿਹ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।